ब्रूसली मार्शल आर्ट की दुनिया का एक अजिहा नाम है जिसनों शायद ही कोई इंसान ना जानता हो। अज भी दुनिया के जो भी कितने मार्शल आर्ट की गल की जाती है तो उस ब्रूसली का नाम सब तो पहला लिया जाता है। अज भी मार्शल आर्ट को चाहने वाले के लिए ब्रूसली का रुतबा किसी रब तो घट नहीं है। हालांकि ब्रूसली ने बहुत घट उम्र के दुनिया को अलविदा कह दिता सी, पर उन्होंने अपनी मेहनत कला से विलखण तरह के हुनर के नाल पूरी दुनिया के अपना नाम बनाया। अज भी पूरी दुनिया के उन्होंने लखा करोड़ा चाहने वाले ने उन्होंने वो अपना आदर्श मानते हैं। अज असीं तुहानूं दसांगे इस महान शख्सियत दे नाल जुड़े हुए कुछ अणजाण पहलुआं बारे। सो जुड़े रहो मेरे नाल, मैं तुहाडा होस्ट जसप्रीत सिंह, तुसीं देख रहे हो जोट टीवी। होंगकोंग दी गलियां दे विच ब्रूसली दा बचपन बीतिया है ते उन्हां दा जन्म 27 नवंबर 1940 नूं अमेरिका दे विच होया सी। ब्रूसली दा असली नाम ली जुन फान सी ते फिल्मी दुनिया विच आउण तों बाद ओह ब्रूसली दे नाम नाल मशहूर हो गए। ब्रूसली दे जेकर बचपन दी गल कीती जावे तां उन्हां ने अपनी मुढ़ली सिख्या हांगकांग तों प्राप्त कीती सी ते जदों 18 साल दे होए तां ओह अपनी अगे दी पढ़ाई करन दे लई अमेरिका चले गए ते उत्थों दी यूनिवर्सिटी ऑफ वाशिंगटन दे विच उन्हां ने अपनी हायर एजुकेशन प्राप्त कीती। तुहानूं इह जाण के काफी हैरानी होवेगी कि ब्रूसली ने अपनी मार्शल आर्ट दी ਸਿੱਖਿਆ ਕਿਸੇ ਵੀ ਸਕੂਲ ਜਾਂ ਕਿਸੇ ਗੁਰੂ ਤੋਂ ਨਹੀਂ ਲਈ। ਅਸਲ ਦੇ ਵਿੱਚ ਹਾਂਗਕਾਂਗ ਦੀਆਂ ਗਲੀਆਂ ਨੇ ਉਹਨਾਂ ਨੂੰ ਆਪਣੀ ਇਸ ਕਲਾ ਦੇ ਵਿੱਚ ਮਾਹਰ ਬਣਾ ਦਿੱਤਾ। ਅਸਲ ਦੇ ਵਿੱਚ ਜਦੋਂ ਬਰੂਸਲੀ ਵੱਡੇ ਹੋ ਰਹੇ ਸਨ ਤਾਂ ਉਸ ਸਮੇਂ ਚੀਨ ਦੇ ਵਿੱਚ ਕਮਿਊਨਿਸਟ ਸਰਕਾਰ ਦੇ ਵਿਰੁੱਧ ਉੱਥੋਂ ਦੇ ਲੋਕ ਵਿਦਰੋਹ ਕਰ ਰਹੇ ਸਨ ਤੇ ਇਹੀ ਕਾਰਨਾਂ ਕਰਕੇ ਹਾਂਗਕਾਂਗ ਦੀ ਹਰ ਗਲੀ ਅਤੇ ਹਰ ਮੁਹੱਲੇ ਦੇ ਵਿੱਚ ਝਗੜੇ ਹੁੰਦੇ ਰਹਿੰਦੇ ਸਨ ਤੇ ਦੇਖਦੇ ਹੀ ਦੇਖਦੇ ਇੱਥੋਂ ਦਾ ਮਾਹੌਲ ਵਿਗੜਨ ਲੱਗਿਆ ਤੇ ਇਹ ਵਿਦਰੋਹ ਨੇ ਦੰਗਿਆਂ ਦਾ ਰੂਪ ਲੈ ਲਿਆ। ਪੂਰਾ ਹਾਂਗਕਾਂਗ ਗਰੀਬੀ, ਭੁੱਖਮਰੀ ਅਤੇ ਅਪਰਾਧ ਵਰਗੀਆਂ ਵੱਡੀਆਂ-ਵੱਡੀਆਂ ਸਮੱਸਿਆਵਾਂ ਦੇ ਨਾਲ ਜੂਝਣ ਲੱਗਿਆ। ਇਸ ਸਮੇਂ ਆਮ ਲੋਕਾਂ ਨੂੰ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦਾਂ ਸਨ, ਪਰ ਜਦੋਂ ਸਰਕਾਰ ਨੇ ਉਹਨਾਂ ਨੂੰ ਨਿਰਾਸ਼ ਕੀਤਾ ਤਾਂ ਲੋਕਾਂ ਨੇ ਆਪਣਾ ਵਿਦਰੋਹ ਹੋਰ ਜ਼ਿਆਦਾ ਤੇਜ਼ ਕਰ ਦਿੱਤਾ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਹਨਾਂ ਵਿਦਰੋਹਾਂ ਦਾ ਹਿੱਸਾ ਬਣ ਲੱਗੇ ਤੇ ਬਰੂਸਲੀ ਵੀ ਉਹਨਾਂ ਵਿੱਚੋਂ ਇੱਕ ਸਨ। ਉਹਨਾਂ ਨੇ ਦਾ ਟਾਈਗਰ ਆਫ ਜੰਕਸ਼ਨ ਨਾਮ ਇੱਕ ਗਰੋਹ ਨੂੰ ਜੁਆਇਨ ਕਰ ਲਿਆ। ਇੱਕ ਦਿਨ ਬਰੂਸਲੀ ਨੂੰ ਗੈਂਗਵਾਰ ਦੇ ਦੌਰਾਨ ਬਹੁਤ ਜ਼ਿਆਦਾ ਕੁੱਟਿਆ ਗਿਆ ਤੇ ਉਸ ਦੇ ਨਾਲ ਉਹਨਾਂ ਦੀ ਇੱਕ ਅੱਖ ਦੇ ਥੱਲੇ ਕਾਲੇ ਰੰਗ ਦਾ ਨਿਸ਼ਾਨ ਵੀ ਪੈ ਗਿਆ। ਬਰੂਸਲੀ ਨੂੰ ਇਸ ਘਟਨਾ ਨੇ ਬਹੁਤ ਜ਼ਿਆਦਾ ਦੁੱਖ ਪਹੁੰਚਾਇਆ। ਉਸ ਦਿਨ ਤੋਂ ਹੀ ਬਰੂਸਲੀ ਨੇ ਧਾਰ ਲਿਆ ਕਿ ਉਹ ਆਪਣੇ ਆਪ ਨੂੰ ਇੰਨਾ ਜ਼ਿਆਦਾ ਮਜ਼ਬੂਤ ਕਰਨਗੇ ਕਿ ਫਿਰ ਤੋਂ ਕਦੇ ਉਹਨਾਂ ਨੂੰ ਅਜਿਹੀ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਤੋਂ ਬਾਅਦ ਬਰੂਸਲੀ ਨੇ ਆਪਣੀ ਮਾਂ ਨੂੰ ਕਿਹਾ ਕਿ ਉਹ ਮਾਰਸ਼ਲ ਆਰਟ ਸਿੱਖਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਆਪਣੇ ਘਰ ਤੋਂ ਇਸ ਦੇ ਪ੍ਰਤੀ ਕੋਈ ਹਾਂ ਦਾ ਹੁੰਗਾਰਾ ਨਾ ਮਿਲਿਆ। ਪਰ ਫਿਰ ਥੋੜੀ ਨੋਕ ਝੋਕ ਤੋਂ ਬਾਅਦ ਬਰੂਸਲੀ ਦੀ ਮਾਂ ਨੇ ਉਸ ਨੂੰ ਹਾਂ ਕਰ ਦਿੱਤੀ। ਮਾਂ ਦੀ ਮਦਦ ਦੇ ਨਾਲ ਬਰੂਸਲੀ ਇਪਮੈਨ ਦੇ ਕੋਲ ਪਹੁੰਚੇ, ਜਿਹੜੇ ਕਿ ਉਸ ਸਮੇਂ ਮਾਰਸ਼ਲ ਆਰਟ ਦਾ ਇੱਕ ਜਾਣਿਆ ਪਹਿਚਾਣਿਆ ਨਾਮ ਸੀ। ਤੇ ਜਲਦੀ ਹੀ ਬਰੂਸਲੀ ਦੀ ਮਾਰਸ਼ਲ ਆਰਟ ਦੀ ਸਿੱਖਿਆ ਸ਼ੁਰੂ ਹੋ ਗਈ ਤੇ ਉਹ ਇੱਕ ਨਵੇਂ ਸਫ਼ਰ ਦੇ ਉੱਪਰ ਤੁਰ ਪਏ। ਇਪਮੈਨ ਤੋਂ ਜਿਹੜੇ ਬਰੂਸਲੀ ਨੇ ਦਾਅ ਪੇਚ ਸਿੱਖੇ ਸਨ ਉਹਨਾਂ ਨੂੰ ਉਹਨਾਂ ਨੇ ਹਾਂਗਕਾਂਗ ਦੀਆਂ ਗਲੀਆਂ ਦੇ ਵਿੱਚ ਅਜਮਾਉਣਾ ਸ਼ੁਰੂ ਕਰ ਦਿੱਤਾ ਤੇ ਦੇਖਦੇ ਹੀ ਦੇਖਦੇ ਬਰੂਸਲੀ ਇੰਨੇ ਜ਼ਿਆਦਾ ਮਜ਼ਬੂਤ ਹੋ ਗਏ ਕਿ ਉਹਨਾਂ ਨੇ ਕੁਝ ਦਿਨਾਂ ਬਾਅਦ ਉੱਥੋਂ ਦੇ ਕਈ ਲੋਕਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟ ਦਿੱਤਾ। ਹਾਲਾਂਕਿ ਉਹਨਾਂ ਦਾ ਇਹ ਕਾਰਨਾਮਾ ਉਹਨਾਂ ਦੇ ਲਈ ਪਰੇਸ਼ਾਨੀ ਬਣ ਗਿਆ ਤੇ ਹਾਂਗਕਾਂਗ ਦੀ ਪੁਲਿਸ ਨੇ ਉਹਨਾਂ ਦਾ ਨਾਮ ਅਪਰਾਧੀਆਂ ਦੀ ਲਿਸਟ ਦੇ ਵਿੱਚ ਪਾ ਦਿੱਤਾ। ਜਦੋਂ ਬਰੂਸਲੀ ਦੇ ਪਿਤਾ ਨੂੰ ਉਹਨਾਂ ਦੀ ਇਹ ਹਰਕਤ ਬਾਰੇ ਪਤਾ ਲੱਗਿਆ ਤਾਂ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਤੇ ਉਹਨਾਂ ਨੇ ਬਰੂਸਲੀ ਨੂੰ ਵਾਪਸ ਅਮਰੀਕਾ ਭੇਜਣ ਦਾ ਫੈਸਲਾ ਕਰ ਲਿਆ। ਬਰੂਸਲੀ ਦੇ ਪਿਤਾ ਨੇ ਉਹਨਾਂ ਨੂੰ ਵਾਪਸ ਭੇਜਣ ਦੀ ਪੂਰੀ ਤਿਆਰੀ ਕਰ ਲਈ ਸੀ, ਪਰ ਬਰੂਸਲੀ ਦਾ ਨਾਮ ਕ੍ਰਿਮੀਨਲ ਰਿਕਾਰਡ ਦੇ ਵਿੱਚ ਹੋਣ ਕਰਕੇ ਉਹਨਾਂ ਨੂੰ ਅਮਰੀਕਾ ਦਾ ਵੀਜ਼ਾ ਲੈਣ ਦੇ ਵਿੱਚ ਕਾਫੀ ਪਰੇਸ਼ਾਨੀ ਆ ਰਹੀ ਸੀ। ਹਾਲਾਂਕਿ ਬਰੂਸਲੀ ਦੇ ਪਿਤਾ ਆਪਣੀ ਪਹੁੰਚ ਦੇ ਕਾਰਨ ਉਸ ਨੂੰ ਅਮਰੀਕਾ ਭੇਜਣ ਦੇ ਵਿੱਚ ਸਫਲ ਹੋ ਗਏ। ਅਮਰੀਕਾ ਦੇ ਵਿੱਚ ਪਹੁੰਚਣ ਤੋਂ ਬਾਅਦ ਬਰੂਸਲੀ ਦਾ ਮਾਰਸ਼ਲ ਆਰਟ ਦੇ ਪ੍ਰਤੀ ਪਿਆਰ ਘੱਟ ਨਹੀਂ ਹੋਇਆ। ਹਾਂਗਕਾਂਗ ਦੇ ਗਲੀਆਂ ਦੇ ਵਿੱਚ ਬਰੂਸਲੀ ਨੇ ਆਪਣੇ ਉਸਤਾਦ ਇਪਮੈਨ ਤੋਂ ਜਿਹੜੀ ਕਲਾ ਸਿੱਖੀ ਸੀ ਉਸ ਨੂੰ ਅਮਰੀਕਾ ਦੇ ਬੱਚਿਆਂ ਨੂੰ ਸਿਖਾਉਣਾ ਉਸ ਨੇ ਸ਼ੁਰੂ ਕਰ ਦਿੱਤਾ। ਸਾਲ 1949 ਦੇ ਵਿੱਚ ਅਮਰੀਕਾ ਦੇ ਸ਼ਹਿਰ ਵਾਸ਼ਿੰਗਟਨ ਦੇ ਵਿੱਚ ਬਰੂਸਲੀ ਨੇ ਯੋਨ ਫਿੰਗ ਕੰਗ ਫੂ ਕਲਾ ਉੱਥੋਂ ਦੇ ਬੱਚਿਆਂ ਨੂੰ ਸਿਖਾਉਣੀ ਸ਼ੁਰੂ ਕਰ ਦਿੱਤੀ। ਬਾਅਦ ਦੇ ਵਿੱਚ ਉਹਨਾਂ ਦੀ ਇਹ ਕਲਾ ਬਰੂਸਲੀ ਦੇ ਨਾਮ ਦੇ ਨਾਲ ਮਸ਼ਹੂਰ ਹੋਈ। ਹੌਲੀ ਹੌਲੀ ਬਰੂਸਲੀ ਅਮਰੀਕਾ ਦੇ ਵਿੱਚ ਮਾਰਸ਼ਲ ਆਰਟ ਦੇ ਖੇਤਰ ਦੇ ਵਿੱਚ ਇੰਨੇ ਜ਼ਿਆਦਾ ਮਸ਼ਹੂਰ ਹੋ ਗਏ ਕਿ ਦੂਰ ਦੂਰ ਤੋਂ ਲੜਕੇ ਉਹਨਾਂ ਦੇ ਕੋਲ ਮਾਰਸ਼ਲ ਆਰਟ ਸਿੱਖਣ ਲਈ ਆਉਣ ਲੱਗੇ ਤੇ ਬਾਅਦ ਦੇ ਵਿੱਚ ਸਿੱਖਣ ਵਾਲਿਆਂ ਦੀ ਵੱਡੀ ਗਿਣਤੀ ਨੂੰ ਦੇਖ ਕੇ ਉਹਨਾਂ ਨੇ ਆਪਣਾ ਇੱਕ ਉੱਥੇ ਮਾਰਸ਼ਲ ਆਰਟ ਸਕੂਲ ਖੋਲ ਲਿਆ। ਇਸ ਸਕੂਲ ਨੂੰ ਉਹਨਾਂ ਨੇ ਨਾਮ ਦਿੱਤਾ ਲੀ ਯੁਨ ਕੰਗ ਫੂ ਮਾਰਸ਼ਲ ਆਰਟ ਸਕੂਲ। ਬਰੂਸਲੀ ਵੱਲੋਂ ਜਿਹੜੀ ਮਾਰਸ਼ਲ ਆਰਟ ਦੀ ਟ੍ਰੇਨਿੰਗ ਦਿੱਤੀ ਜਾਂਦੀ ਸੀ ਉਸ ਨੂੰ ਦੇਖ ਕੇ ਲੋਕਾਂ ਦੇ ਵਿੱਚ ਚੀਨੀ ਮਾਰਸ਼ਲ ਆਰਟ ਦੇ ਪ੍ਰਤੀ ਕ੍ਰੇਜ਼ ਵਧਣ ਲੱਗਾ। ਹਾਲਾਂਕਿ ਉਸ ਸਮੇਂ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਬਰੂਸਲੀ ਤੇ ਉਹਨਾਂ ਦੀ ਮਾਰਸ਼ਲ ਆਰਟ ਦੀ ਕਲਾ ਆਉਣ ਵਾਲੇ ਸਮੇਂ ਦੇ ਵਿੱਚ ਇੰਨੀ ਜ਼ਿਆਦਾ ਮਸ਼ਹੂਰ ਹੋ ਜਾਵੇਗੀ। ਬਰੂਸਲੀ ਮਸ਼ਹੂਰ ਹੋਏ ਤਾਂ ਹਾਲੀਵੁੱਡ ਦੇ ਦਰਵਾਜ਼ੇ ਉਹਨਾਂ ਦੇ ਲਈ ਖੁੱਲ ਗਏ। ਸ਼ੁਰੂਆਤ ਦੇ ਵਿੱਚ ਤਾਂ ਉਹ ਛੋਟੇ ਪਰਦੇ ਤੇ ਦਿਖਾਈ ਦਿੱਤੇ, ਪਰ ਉਹਨਾਂ ਦੀ ਐਕਟਿੰਗ ਸ਼ਾਨਦਾਰ ਸੀ। ਪਰ ਇਸ ਦੇ ਬਾਵਜੂਦ ਵੀ ਉਹਨਾਂ ਨੂੰ ਵੱਡੀਆਂ ਫਿਲਮਾਂ ਦੇ ਵਿੱਚ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਸੀ। ਇਸ ਲਈ ਕੁਝ ਲੋਕਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਉਹਨਾਂ ਨੂੰ ਵਾਪਸ ਹਾਂਗਕਾਂਗ ਜਾ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਸਲ ਦੇ ਵਿੱਚ ਹਾਂਗਕਾਂਗ ਜਾਂ ਚੀਨ ਦੇ ਵਿੱਚ ਬਣਨ ਵਾਲੀਆਂ ਫਿਲਮਾਂ ਦੇ ਵਿੱਚ ਜਿਸ ਤਰ੍ਹਾਂ ਦੇ ਕਿਰਦਾਰ ਦੀ ਲੋੜ ਹੁੰਦੀ ਸੀ ਉਸ ਦੇ ਵਿੱਚ ਬਰੂਸਲੀ ਪੂਰੀ ਤਰ੍ਹਾਂ ਦੇ ਨਾਲ ਫਿੱਟ ਬਹਿੰਦੇ ਸਨ। ਬਰੂਸਲੀ ਨੂੰ ਇਹ ਸਲਾਹ ਸਹੀ ਲੱਗੀ ਤੇ ਉਹ ਵਾਪਸ ਹਾਂਗਕਾਂਗ ਆ ਗਏ। 1971 ਦੇ ਵਿੱਚ ਹਾਂਗਕਾਂਗ ਦੇ ਵਿੱਚ ਰਿਲੀਜ਼ ਹੋਈ ਫਿਲਮ ਦੀ ਬਿਗ ਬੌਸ ਦੇ ਵਿੱਚ ਉਹ ਲੀਡ ਰੋਲ ਦੇ ਵਿੱਚ ਨਜ਼ਰ ਆਏ। ਇਸ ਫਿਲਮ ਦੇ ਵਿੱਚ ਉਹਨਾਂ ਦੇ ਕੰਮ ਦੀ ਬਹੁਤ ਜ਼ਿਆਦਾ ਤਾਰੀਫ ਕੀਤੀ ਗਈ ਤੇ ਇਸ ਤੋਂ ਬਾਅਦ ਬਰੂਸਲੀ ਨੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਇੱਕ ਸਾਲ ਬਾਅਦ 1972 ਦੇ ਵਿੱਚ ਉਹਨਾਂ ਦੀ ਇੱਕ ਹੋਰ ਫਿਲਮ ਆਈ ਜਿਸ ਦਾ ਨਾਮ ਸੀ ਦਾ ਫਾਸਟ ਆਫ ਫਿਊਰੀ। ਇਸ ਦੇ ਵਿੱਚ ਉਹਨਾਂ ਨੇ ਸ਼ਾਨਦਾਰ ਰੋਲ
ਫਿਲਮ ਆਇਆ ਤੇ ਇਹ ਫਿਲਮ ਉਹਨਾਂ ਦੇ ਕੈਰੀਅਰ ਦੀ ਸਭ ਤੋਂ ਵੱਡੀ ਹਿੱਟ ਫਿਲਮ ਸਾਬਤ ਹੋਈ ਤੇ ਇਸ ਦੇ ਨਾਲ ਹੀ ਏਸ਼ੀਆ ਦੇ ਵਿੱਚ ਉਹਨਾਂ ਦੇ ਮਾਰਸ਼ਲ ਆਰਟ ਦੀ ਕਲਾ ਦੀ ਪ੍ਰਸਿੱਧੀ ਹੋਰ ਵਧਣ ਲੱਗੀ। ਬਰੂਸ ਲੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਸੀ ਕਿ ਉਹ ਬਹੁਤ ਜ਼ਿਆਦਾ ਤੇਜ਼ ਜਾਨੀ ਕਿ ਫੁਰਤੀਲੇ ਸਨ। ਕਿਹਾ ਜਾਂਦਾ ਹੈ ਕਿ ਸ਼ੂਟਿੰਗ ਦੇ ਦੌਰਾਨ ਉਹ ਜਦੋਂ ਕਿਸੇ ਨੂੰ ਮੁੱਕਾ ਮਾਰਦੇ ਸਨ ਤੇ ਉਹਨਾਂ ਦਾ ਐਕਸ਼ਨ ਇੰਨਾ ਜ਼ਿਆਦਾ ਤੇਜ਼ ਹੁੰਦਾ ਸੀ ਕਿ ਕੈਮਰਾ ਵੀ ਉਸ ਨੂੰ ਨਹੀਂ ਫੜ ਪਾਉਂਦਾ ਸੀ। ਇਸ ਲਈ ਉਹ ਮੁੱਕੇ ਨੂੰ ਫਿਲਮ ਦੇ ਵਿੱਚ ਸਲੋ ਕਰਕੇ ਦਿਖਾਇਆ ਜਾਂਦਾ ਸੀ ਤਾਂ ਕਿ ਆਮ ਲੋਕ ਵੀ ਉਸ ਨੂੰ ਦੇਖ ਸਕਣ। ਇਕੱਲੇ ਬਰੂਸ ਲੀ ਹੀ ਨਹੀਂ ਬਲਕਿ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰ ਵੀ ਫਿਲਮਾਂ ਦੇ ਨਾਲ ਜੁੜੇ ਰਹੇ। ਲੀਡਾ ਦੀ ਕੈਡਮੈਨ ਜਿਹੜੀ ਕਿ ਬਰੂਸ ਲੀ ਦੀ ਪਤਨੀ ਸੀ ਉਸਨੇ ਵੀ ਬਰੂਸ ਲੀ ਦਾ ਹਰ ਕਦਮ ਦੇ ਉੱਤੇ ਬਹੁਤ ਜ਼ਿਆਦਾ ਸਾਥ ਦਿੱਤਾ ਸੀ। ਉਹਨਾਂ ਤੋਂ ਉਹਨਾਂ ਨੂੰ ਬ੍ਰੈਂਡਨ ਲੀ ਅਤੇ ਸ਼ੈਨਨ ਲੀ ਨਾਮ ਦੇ ਦੋ ਬੱਚੇ ਹੋਏ। ਪਿਤਾ ਦੀ ਤਰ੍ਹਾਂ ਬ੍ਰੈਂਡਨ ਲੀ ਨੇ ਵੀ ਐਕਟਿੰਗ ਦੇ ਵਿੱਚ ਆਪਣੀ ਕਿਸਮਤ ਨੂੰ ਅਜਮਾਇਆ ਪਰ ਬਦਕਿਸਮਤੀ ਦੇ ਨਾਲ 1993 ਦੇ ਵਿੱਚ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਉਹਨਾਂ ਨੂੰ ਗੋਲੀ ਲੱਗ ਗਈ ਤੇ ਉਹਨਾਂ ਦੀ ਮੌਤ ਹੋ ਗਈ। ਬਰੂਸ ਲੀ ਦੀ ਬੇਟੀ ਸ਼ੈਨਨ ਲੀ ਇੱਕ ਅਮਰੀਕਨ ਅਭਿਨੇਤਰੀ ਹੈ ਤੇ ਉਸਨੇ ਹਾਲੀਵੁੱਡ ਦੀਆਂ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਘੱਟ ਉਮਰ ਦੇ ਵਿੱਚ ਹੀ ਆਪਣੀ ਮਾਰਸ਼ਲ ਆਰਟ ਦੀ ਕਲਾ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਣ ਵਾਲੇ ਇਸ ਮਾਰਸ਼ਲ ਐਕਸਪਰਟ ਦੀ ਸਿਰਫ 32 ਸਾਲ ਦੀ ਉਮਰ ਦੇ ਵਿੱਚ ਹੀ ਭੇਦ ਭਰੇ ਤਰੀਕੇ ਦੇ ਨਾਲ ਮੌਤ ਹੋ ਗਈ। 20 ਜੁਲਾਈ 1973 ਨੂੰ ਹਾਂਗਕਾਂਗ ਦੇ ਵਿੱਚ ਬਰੂਸ ਲੀ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਕਿਹਾ ਜਾਂਦਾ ਹੈ ਕਿ 10 ਮਈ 1973 ਨੂੰ ਇੱਕ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਬਰੂਸ ਲੀ ਦੇ ਸਿਰ ਦੇ ਵਿੱਚ ਸੱਟ ਲੱਗ ਗਈ ਸੀ ਤੇ ਇਸ ਸੱਟ ਦੇ ਕਾਰਨ ਹੀ ਉਹਨਾਂ ਦੇ ਸਿਰ ਦੇ ਵਿੱਚ ਸੋਜ ਆ ਗਈ ਸੀ ਜਿਸ ਨੂੰ ਉਹਨਾਂ ਦੀ ਮੌਤ ਦਾ ਵੱਡਾ ਕਾਰਨ ਮੰਨਿਆ ਜਾਂਦਾ ਹੈ। ਆਪਣੀ ਮੌਤ ਤੋਂ ਇੱਕ ਦਿਨ ਪਹਿਲਾਂ ਬਰੂਸ ਲੀ ਦਾ ਗੇਮ ਆਫ ਡੈਥ ਫਿਲਮ ਬਾਰੇ ਫਿਲਮਕਾਰਾਂ ਦੇ ਨਾਲ ਚਰਚਾ ਕਰ ਰਹੇ ਸਨ। ਇਸ ਦੌਰਾਨ ਹੀ ਉਹਨਾਂ ਨੂੰ ਆਪਣੇ ਸਿਰ ਦੇ ਵਿੱਚ ਦਰਦ ਮਹਿਸੂਸ ਹੋਇਆ ਤੇ ਉਹਨਾਂ ਦੇ ਸਾਥੀ ਨੇ ਉਸ ਨੂੰ ਸਿਰਦਰਦ ਦੀ ਦਵਾਈ ਦੇ ਦਿੱਤੀ। ਦਵਾਈ ਖਾਣ ਤੋਂ ਬਾਅਦ ਬਰੂਸ ਲੀ ਹੋਟਲ ਦੇ ਕਮਰੇ ਦੇ ਵਿੱਚ ਆਰਾਮ ਕਰਨ ਲਈ ਚਲੇ ਗਏ ਤੇ ਰਾਤ ਨੂੰ ਜਦੋਂ ਬਰੂਸ ਲੀ ਖਾਣਾ ਖਾਣ ਲਈ ਥੱਲੇ ਨਹੀਂ ਆਉਂਦੇ ਤਾਂ ਉਹਨਾਂ ਦਾ ਇੱਕ ਸਾਥੀ ਜਦੋਂ ਉਹਨਾਂ ਨੂੰ ਕਮਰੇ ਦੇ ਵਿੱਚ ਜਾ ਕੇ ਦੇਖਦਾ ਹੈ ਤਾਂ ਬਰੂਸ ਲੀ ਇੱਕ ਬੈੱਡ ਦੇ ਉੱਪਰ ਬੇਹੋਸ਼ ਪਏ ਹੁੰਦੇ ਨੇ। ਜਲਦੀ ਜਲਦੀ ਦੇ ਵਿੱਚ ਐਂਬੂਲੈਂਸ ਬੁਲਾਈ ਜਾਂਦੀ ਹੈ ਤੇ ਉਹਨਾਂ ਨੂੰ ਹਸਪੀਟਲ ਲਿਆਇਆ ਜਾਂਦਾ ਹੈ ਪਰ ਉਹ ਰਸਤੇ ਵਿੱਚ ਹੀ ਦਮ ਤੋੜ ਦਿੰਦੇ ਨੇ। ਫਿਰ ਇਸ ਤੋਂ ਬਾਅਦ ਉਹਨਾਂ ਦੀ ਮੌਤ ਦੇ ਉੱਪਰ ਕਈ ਸਵਾਲ ਚੁੱਕੇ ਗਏ ਪਰ ਅੱਜ ਤੱਕ ਵੀ ਉਹਨਾਂ ਦੀ ਮੌਤ ਦੇ ਭੇਦ ਤੋਂ ਪਰਦਾ ਨਹੀਂ ਚੱਕਿਆ ਗਿਆ। ਮੀਡੀਆ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਖਬਰਾਂ ਕਈ ਸਾਲ ਆਉਂਦੀਆਂ ਰਹੀਆਂ ਪਰ ਉਹਨਾਂ ਦੀ ਮੌਤ ਦਾ ਭੇਦ ਅੱਜ ਵੀ ਭੇਦ ਹੀ ਬਣਿਆ ਹੋਇਆ ਹੈ। ਇਸ ਤਰ੍ਹਾਂ ਮਾਰਸ਼ਲ ਆਰਟ ਦਾ ਇੱਕ ਚਮਕਦਾ ਸਿਤਾਰਾ ਆਪਣੇ ਚਾਹਣ ਵਾਲਿਆਂ ਨੂੰ ਨਿਰਾਸ਼ ਕਰਕੇ ਚਲਿਆ ਗਿਆ। ਅੱਜ ਚਾਹੇ ਬਰੂਸ ਲੀ ਇਸ ਦੁਨੀਆ ਦੇ ਵਿੱਚ ਨਹੀਂ ਨੇ ਪਰ ਉਹ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਵਸਦੇ ਨੇ। ਸਮਾਜ ਦੇ ਹਰ ਇੱਕ ਵਰਗ ਦੇ ਵਿੱਚ ਬਰੂਸ ਲੀ ਦਾ ਕ੍ਰੇਜ਼ ਅੱਜ ਵੀ ਦੇਖਣ ਨੂੰ ਮਿਲਦਾ ਹੈ ਚਾਹੇ ਉਹ ਕੋਈ ਬੱਚਾ ਹੋਵੇ ਚਾਹੇ ਬਜ਼ੁਰਗ ਹੋਵੇ। ਹਾਂਗਕਾਂਗ ਦੇ ਵਿੱਚ ਉੱਥੋਂ ਦੀ ਸਰਕਾਰ ਨੇ ਬਰੂਸ ਲੀ ਦੀ ਯਾਦ ਦੇ ਵਿੱਚ ਇੱਕ ਚਾਂਦੀ ਦਾ ਸਟੈਚੂ ਬਣਾਇਆ ਹੋਇਆ ਹੈ ਜਿਹੜਾ ਕਿ ਹਾਂਗਕਾਂਗ ਦੇ ਸਭ ਤੋਂ ਵੱਡੇ ਸਟੈਚੂਆਂ ਦੇ ਵਿੱਚ ਗਿਣਿਆ ਜਾਂਦਾ ਹੈ। ਇਸ ਜੀ ਦੁਨੀਆ ਦੇ ਮਹਾਨ ਇਨਸਾਨ ਬਰੂਸ ਲੀ ਦੀ ਜੀਵਨੀ ਤੁਹਾਨੂੰ ਸਾਡੀ ਵੀਡੀਓ ਕਿਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ Facebook ਦੇ ਪੇਜ ਜੋ ਟੀਵੀ ਨੂੰ ਜ਼ਰੂਰ ਫੋਲੋ ਕਰਨਾ। ਧੰਨਵਾਦ।